पुण्य विचार दे लेना ले दे
शब्द नाल बिल्कुल उनके नाल संबंधित गुरु अर्जन पातशाह जी का शब्द भी तुहाडे नाल सांझा कीता सी। बाबा कबीर जी ने बड़े स्पष्ट लफज कहे सन, हमारा झगड़ा रहा न को पंडित मुल्लन छाड़े दो, मेरा हूं कोई झगड़ा नहीं है, मैं झगड़िया तो बाहर निकल गए, हृदय खलास निरखने मेरा मन करके हृदय करके खलास हो गए, खलास खलासी हो गया, जाल तो बाहर निकल मेरा कोई झगड़ा नहीं गया। कि तुहाडा विरोध ब्राह्मण ते मुल्ला नाल सी कहन लगे ने, उन्हां दी लिखतां नाल सी जो उन्होंने लिख के संसार नूं जाल विच फसाया सी, मैं तां उन्दे तों खलासी चाहुंदा सी। इसलिए अगली लाइन विच आख दित्ता, पंडित मुल्ला जो लिख दिया छाड़ चले उठे पंडित मुल्ला छाड़े दो। इस लाइन इस तुक विच है, पंडित मुल्ला जो लिख दिया छाड़ चले हम कछु ना लिखे। एहो लफज गुरु अर्जन पातशाह जी दे आए सन कि पंडित मुल्ला ने की लिखिया जिंदू मैं छुटकारा पाया। गुरु अर्जन पातशाह जी ने जवाब दिता सी, कहन लगे वर्त ना रहो न मैं रंगदाना। पंडित ने आखिया वर्त रख, ते मुल्ला ने आखिया रमजान दे रोजे रख, ना मैं वर्त रखना ना मैं रोजे रखना, खलास मैं उनकी लड़ी जोड़ना चाहना। उन्हें की आख्या, व्रत न रहो न मैं रमदाना, किस सेवी जो रखे निदाना,
एक गुसाई अल्लाह मेरा हिंदू तुर्क दोहन पिया उथे झगड़ा निबड़न का मसला है हमारा झगड़ा रहा ना को इतने भी निबड़ी गया झगड़ा ही निबड़ गया शब्दों का एक गुरु अर्जुन पातशाह जी का एक बाबा कबीर जी का ख्याली सांझ के दी हिंदू तुर्क दोहा नबेड़ा हज का बेट जाओ न तीर्थ पूजा एको सेवी अवर न दूजा पूजा करो न निवास गुजारो एक निरंकार में हृदय नमस्कार ना हम हिंदू न मुसलमान पंडित मुल्ला छाड़े दो लफसी पंडित मुल्ला जो लेख दिया छाड़ चले मेरा कोई संबंध ना रहा क्यों क्योंकि पंडित ने वेदा तो सिमरतियां ले दिया वेद की पुत्री सिमरत भाई ते उन दे राई मैनू बन ले कर्मकांड विच बन ले संकल जेवरी ले आए बड़े मजबूत संकल जेवरियां लेके आए जिन्ने मैनू बन लिया ते मुल्ला ने शरा बना दित्ती उन्हें उन्दे विच बन लिया जेड़ा शरा दा तारनी ना होवे वो मुसलमान नहीं बच गए ये शरा नहीं मनदा इसलिए मुसलमान ने ते सिमरतियां नहीं मनदा उन्हें तो आजादी मनदा है इसलिए हिंदू ने ते मैं दुआ नहीं छाड़ दे पंडित मुल्ला जो लिख दिया छाड़ चले हम कछु नहीं क्यों क्योंकि सिमरतियां का जिन्ना कर्म कांड है शरीर करके आत्मा उस लड़ी में जोड़ना चाहिए पांच दस मिनट ज्यादा भी हो जाए ख्याल करो कह लगे उन्हें जो लिखे है कर्मकांड सिमरतियां राही उन्दे च बनने सारा शरीर के निर्भर उन्दे च लफज आए सन जे शरीर दूजे के शरीर न लग गया तो पिट गया जे शरीर का परछावां भी दूजे के शरीर ते पै गया तो वह पिट गया सब कुछ शरीर ते शरा वाले ने भी इसे किस्म दियां गए शरीर दी गल्लां कर दित्तियां जे मुसलमान बढ़ने लई सुन्नत कर रही है तो शरीर का हिस्सा है उन्दे बिना मुसलमान भी निमाज़ा दा गल गिनती भी कर दित्ती ते इधर शरा दा ही रूप लिखती रूप विच जे ए शरा ना मनने ता मुसलमान नहीं जे सिमरतियां ना मनने ता हिंदू नहीं ते असी आखिया जे ए रैत मर्यादा मनुखां दी लिखी हुई ना मनने सिख नहीं रात मसला क्योंकि सारे ने जो कुछ बनाया वो बनाया शरीर तक शरा भी शरीर तक उन्हें पांच नमाज़ा कह देती हैं पांच दिया छे नहीं कर सकते पांच दिया चार नहीं कर सकता असी आख दिता पांच बाणियां पांच दिया छे नहीं करके अमृत छका सकता पांच दिया तीन करके नहीं अमृत छका सकता अमृत ही नहीं बनता बंधन अमृत पानी हर हर तरी की गल ना रहे सिर्फ बाणी अमृत का मसला रह गया उनके उत्ते बंधन फिर पै गए इन्ना जो कोई पांच दिन थान सत पढ़ लवे तो वह अमृत नहीं रहता कि बाकी दो बाणी अमृत ने लेकिन मैं कह कहना पाप बंधन हर चीज का बंधन शरीर तक ही लै आता हुण ककारां दा मसला भी रहता है सी शरीर करके जे शरीर करके ककार ने तो फिर तो कर्म कांड है अजी मैं पढ़ रहा सी
ਉਹਦੇ ਵਿੱਚ ਇੱਥੋਂ ਤੱਕ ਲਫ਼ਜ਼ ਲਿਖੇ ਹੋਏ ਕਿ ਜੇ ਕੰਘਾ ਡਿੱਗ ਪਏ ਆਮ ਕਰਕੇ ਹੁੰਦਾ ਸਿੰਘਾਂ ਦੇ ਲਕੀਸ ਥੋੜ੍ਹੇ ਹੁੰਦੇ ਸਫ਼ਰ ਵਿੱਚ ਕਈ ਵਾਰੀ ਬੱਸ ਵਿੱਚ ਸੁੱਤੇ ਆ ਹਵਾਈ ਜਹਾਜ਼ ਸੁੱਤੇ ਆ ਕੰਘਾ ਡਿੱਗ ਪੈਂਦੇ ਜੇ ਕੰਘਾ ਡਿੱਗ ਪਵੇ ਤਾਂ ਜਿੰਨੀ ਦੇਰ ਕੰਘਾ ਹੋਰ ਨਾ ਮਿਲ ਜਾਏ ਅਤੇ ਮਿਲਣ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਕੇ ਕੰਘਾ ਸਿਰ ਵਿੱਚ ਨਾ ਰੱਖ ਲਿਆ ਜਾਏ ਉਨੀ ਦੇਰ ਮੂੰਹ ਵਿੱਚ ਕੁਝ ਨਹੀਂ ਪਾਉਣਾ ਕੰਘੇ ਨਾਲ ਇਹ ਗੱਲ ਜੋੜਨ ਤੱਕ ਕੰਘਾ ਤਾਂ ਸਾਡੇ ਕੇਸ ਜਿਹਦੇ ਕੋਲ ਕੇਸ ਨੇ ਉਹਨੇ ਕੇਸਾਂ ਦੀ ਸਫਾਈ ਵਾਸਤੇ ਕੰਘਾ ਰੱਖਣਾ ਜੋੜ ਪਰ ਉਹਦੇ ਨਾਲ ਆ ਕਰਮ ਕਾਂਡ ਜੋੜ ਦਿੱਤਾ ਪਰ ਹਰ ਇੱਕ ਕਾਰਨ ਨਾਲ ਜੋੜਿਆ ਇਹ ਮੈਂ ਇਹੀ ਕਰਾਂ ਸਰਬੂ ਨੇ ਬਾਣੀ ਅੰਦਰ ਇਹੋ ਹੀ ਗੱਲ ਸਮਝਾਈ ਹੈ ਭਲਿਆ ਜੇ ਤਾਂ ਗੁਰਬਾਣੀ ਦੇ ਅਧੀਨ ਰਹਿਤ ਮਰਿਆਦਾ ਕਕਾਰ ਵੀ ਬਾਣੀ ਦੇ ਹੀ ਅਧੀਨ ਹੋ ਸਕਦੇ ਠੀਕ ਹੈ ਕਿਰਪਾਨ ਜੇ ਬਾਣੀ ਦੇ ਅਧੀਨ ਆ ਜਾਏਗੀ ਇੱਕ ਦੂਜੇ 'ਤੇ ਨਹੀਂ ਚੱਲੇਗੀ ਆ ਗੁਰਦੁਆਰੇ ਵਿੱਚ ਕਿਰਪਾਨਾਂ ਕਿਵੇਂ ਚੱਲਦੀਆਂ ਕਕਾਰ ਨੇ ਅਸੀਂ ਕਿਰਪਾਨ ਨੂੰ ਗੁਰੂ ਬਣਾਇਆ ਆਪਣੀ ਗੁਰਬਾਣੀ ਦੇ ਅਧੀਨ ਕਰਕੇ ਉਹਨੂੰ ਜੀਵਨ ਦਾ ਹਿੱਸਾ ਆਪਣੀ ਲੋੜ ਨਹੀਂ ਬਣਾਈ ਸਾਡੇ ਕੋਲ ਜਿੰਨੇ ਕਕਾਰ ਨੇ ਜੀਵਨ ਦੀ ਲੋੜ ਨੇ ਔਰ ਹੋਣੇ ਚਾਹੀਦੇ ਨੇ ਮੇਰਾ ਮਕਸਦ ਇਹ ਨਹੀਂ ਵੀ ਕਕਾਰਾਂ ਨੂੰ ਛੱਡਣਾ ਜਾਂ ਤਿਆਗਣਾ ਬਿਲਕੁਲ ਨਹੀਂ ਸਿਰਫ ਉਹਨਾਂ ਨੂੰ ਸਮਝਣਾ ਗੁਰਬਾਣੀ ਨੇ ਸਾਨੂੰ ਸਮਝਾਉਣਾ ਆ ਹੁਣੇ ਵੀ ਇੱਕ ਲਾਈਨ ਆ ਗਈ ਗੁਰੂ ਨੇ ਆਖਿਆ ਅੱਜ ਦਾ ਸ਼ਬਦ ਜਿਹੜਾ ਕਿ ਵੇਦਾਂ ਨੇ ਵੀ ਕਹਾਣੀਆਂ ਤੇ ਚੀਜ਼ਾਂ ਲਿਆਂਦੀਆਂ ਨੇ ਪਰ ਉਹਨਾਂ ਵਿੱਚੋਂ ਇੱਕ ਨਵੀਂ ਕਿਸਮ ਦੀ ਉਲਝਣ ਖੜੀ ਹੋ ਗਈ ਹੈ ਕਿ ਵੇਦਾਂ ਸ਼ਾਸਤਰ ਨੇ ਤੁਹਾਨੂੰ ਇੰਨਾ ਹੀ ਸਿਖਾਇਆ ਹੈ ਆ ਪਾਪ ਹੈ ਆ ਪੁੰਨ ਹੈ ਇਹਨੂੰ ਕੀਤਿਆਂ ਨਰਕ ਮਿਲੇਗਾ ਇਹਨੂੰ ਕੀਤਿਆਂ ਸਵਰਗ ਮਿਲੇਗਾ ਮਨੁੱਖ ਸਾਰੀ ਜ਼ਿੰਦਗੀ ਇਹ ਸੋਚਦਾ ਰਹੇਗਾ ਕਿਹਨੂੰ ਜੇ ਦੇਵੇਗਾ ਦਾਨ ਕਰੇਗਾ ਮਿਲੇਗਾ ਨਹੀਂ ਦਾਨ ਕਰੇਗਾ ਨਹੀਂ ਜੇ ਕਿਸੇ ਕੋਲ ਹੈ ਨਹੀਂ ਉਹ ਦਾਨ ਨਹੀਂ ਕਰ ਸਕਦਾ ਇਹਦਾ ਮਤਲਬ ਉਹ ਤਾਂ ਆ ਧੋ ਬੈਠੇ ਅਤੇ ਦਾਨ ਕਰਨਾ ਵੀ ਬ੍ਰਹਮਣ ਨੂੰ ਜੇ ਪਤਾ ਕੋਈ ਗਰੀਬ ਆਦਮੀ ਜਿਹਦੀ ਆਪਣੀ ਰੋਟੀ ਮੁਸ਼ਕਲ ਨਾਲ ਚੱਲ ਉਹ ਕੀ ਦਾਨ ਉਹ ਕਹਿੰਦਾ ਤੈਨੂੰ ਮਿਲੇਗਾ ਤਾਂ ਪਹਿਲਾਂ ਦਾਨ ਕਰੇਗਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਖਸ਼ਿਸ਼ ਕਰਕੇ ਸ੍ਰੀ ਜਪਜੀ ਸਾਹਿਬ ਜੀ ਕਹਿ ਦਿੱਤਾ ਕਹਿਣ ਲੱਗੇ ਮੈਂ ਦੇਖਦਾ ਕੀ ਹਾਂ ਕਿ ਮਨੁੱਖ ਤਾਂ ਸੌਦੇ ਕਰਦਾ ਸਖੀਆਂ ਮਨ ਸੰਤੋਖ ਉਪਜਾਏ ਦੇਣੇ ਕੇ ਵਿਚਾਰ ਆਸਾ ਦੀ ਵਾਰ ਵਿੱਚ ਸਖੀਆਂ ਮਨ ਸੰਤੋਖ ਉਪਜਾਏ ਦੇਣੇ ਕੇ ਵਿਚਾਰ ਅਖੇ ਦੇ ਮੰਗੇ ਸਹਿ ਸੌਦਾ ਬਣ ਗਿਆ ਵਪਾਰ ਹੋ ਗਿਆ ਉਹਨੂੰ ਪਤਾ ਲੱਗ ਗਿਆ ਕੁਝ ਦੇਵਾਂਗਾ ਤੇ ਮਿਲੇਗਾ ਤੇ ਮਿਲੇਗਾ ਵੀ ਇੱਕ ਨਹੀਂ ਹਜ਼ਾਰਾਂ ਗੁਣਾ ਹੋ ਕੇ ਮਿਲੇਗਾ ਇਸ ਲਈ ਸੰਸਾਰ ਦੀ ਉਸ ਮੰਡੀ ਵਿੱਚ ਤਾਂ ਵਪਾਰੀ ਦੌੜ ਕੇ ਜਾਂਦਾ ਜਿੱਥੇ ਰੁਪਏ ਦਾ ਸਵਾ ਰੁਪਇਆ ਹੋ ਜਾਏ ਤੇ ਜੇ ਕੋਈ ਐਸਾ ਬਾਜ਼ਾਰ ਹੋਵੇ ਜਿੱਥੇ ਇੱਕ ਦਾ ਹਜ਼ਾਰ ਹੋ ਜਾਏ ਉੱਥੇ ਕਿਉਂ ਨਹੀਂ ਜਾਏਗਾ ਦੁਨੀਆਂ ਵਪਾਰੀ ਬਣ ਕੇ ਦਾਨ ਦੇ ਖੇਤਰ ਵਿੱਚ ਚਲੇ ਤੇ ਜਿੰਨਾ ਜ਼ਿਆਦਾ ਲਾਭ ਹੋਵੇ ਨਾ ਮਨੁੱਖ ਓਨੀ ਜ਼ਿਆਦਾ ਉਡੀਕ ਕਰਦਾ ਵੀ ਚਲੋ ਭਾਵੇਂ ਦਸ ਦਿਨ ਬਾਅਦ ਆ ਜਾਣਗੇ ਪਰ ਲਾਭ ਤਾਂ ਜ਼ਿਆਦਾ ਨਾ ਤੁਸੀਂ ਅੱਜ ਦੇ ਜ਼ਮਾਨੇ ਅੰਦਰ ਦੇਖ ਲਓ ਤੁਹਾਨੂੰ ਵਕਤ ਲੈਂਦਾ 6 ਮਹੀਨੇ ਸਾਲ ਤੁਹਾਡੇ ਕੋਲ ਕੁਝ ਨਹੀਂ ਲਿਆ ਜਾਏਗਾ ਆਹ ਚੀਜ਼ ਲੈ ਜਾਓ ਸਾਲ ਭਰ ਉਡੀਕਦੇ ਨੇ ਪਰ ਮਰਸਮ ਵੀ ਉਡੀਕਦੇ ਨੇ ਉਹਨਾਂ ਨੇ ਸਾਲ ਭਰ ਦਾ ਇੰਟਰਸਟ ਉਹਦੇ ਵਿੱਚ ਪਹਿਲਾਂ ਲਾ ਦਿੱਤਾ ਹੁੰਦਾ ਕੋਈ ਲੈ ਕੇ ਜਾਏ ਮੈਂ ਕੀ ਦੇਖਦਾ ਸੰਸਾਰ ਅੰਦਰ ਦਾਨ ਦੇਣਾ ਤੇ ਲੈਣਾ ਵੀ ਇੱਕ ਵਪਾਰ ਬਣ ਗਿਆ ਤੇ ਉਹਦੇ ਚ ਇਹ ਸ਼ੱਕ ਪਾ ਦਿੱਤਾ ਕਿ ਦੇ ਮੰਗੇ ਸਹਿਸਾ ਗੁਣਾ ਹਜ਼ਾਰਾਂ ਗੁਣਾ ਮਿਲਦਾ ਤੇ ਉਹਨੂੰ ਹਜ਼ਾਰਾਂ ਗੁਣਾ ਮਿਲਣ ਕਰਕੇ ਉਹਨੂੰ ਐਸ ਉਹਨੇ ਆਖਿਆ ਵੀ ਮੈਨੂੰ ਦੇ ਕਹਿੰਦਾ ਵੀ ਹੁਣੇ ਨਹੀਂ ਮਿਲਦਾ ਅਗਲੇ ਜਨਮ ਮਿਲੇਗਾ ਉਹ ਅਗਲੇ ਜਨਮ ਉਡੀਕਣ ਲੱਗ ਪੈਂਦਾ ਉਹ ਨਹੀਂ ਹਜ਼ਾਰਾਂ ਗੁਣਾ ਤਾਂ ਮਿਲੇਗਾ ਨਾ ਦੇ ਮੰਗੇ ਸਰ ਸਰ ਗੁਣਾ ਸੋਭ ਕਰੇ ਸੰਸਾਰ ਨਾਲ ਲੋਕ ਸੋਭਾ ਕਰਨਗੇ ਫਲਾਣੇ ਬੜਾ ਦਾਨ ਕੀਤਾ ਨਾ ਹਜ਼ਾਰਾਂ ਗੁਣਾ ਹੁਕਮ ਮਿਲੇਗਾ ਤਾਂ ਮੇਰੇ ਕਹਿਣ ਦਾ ਮਤਲਬ ਗੁਰੂ ਕਹਿੰਦੇ ਨੇ ਆਪਣੀ ਰਚਨਾ ਤੋਂ ਕਹਿਣ ਲੱਗੇ ਪੰਡਿਤ ਨੇ ਇਹ ਵਿਚਾਰ ਲੈ ਆਉਂਦੇ ਕਥਾ ਕਹਾਣੀ ਬੇਦੀਆਂ ਨੀ ਬੇਦਾਂ ਲੈ ਲਿਆਂਦੀ
पुन विचार उन्दे च पाप ते पुन दी गिनती विच पै गया दे दे लैना लै लै देना नरक सुरग अवतार उन्दे विच किन्ना कोई देंदा है किन्ना तो लैंदा है उन्दे आधार ते ही उन्दी वडियाई ते उपमा होण लग पई उत्तम मध्यम जाति जिनसी परम पवै संसार इहो भरमां विच पिया होया संसार पटक रिहा है मैं इसलिए ब्राह्मण की लिखत छड़ी कर्मकांड में कह लगे दूजे पासे की देखना बाणी की है अगलिया लाइन इन्हें विच कंपेयर कर दिता कह लगे अमृत बाणी तत् बखाणी ज्ञान ध्यान विच आई उथे परम ने ज्ञान है तू दान करना है ता किवें करना है खेत पछाने दीजे दान सोखतरी दरगे प्रभु उत्थे दान करन दी भी स्कीम किन्नू करना है लोड़वंद नू करना है कि ब्राह्मण नू ही करना है जरूर इह मसला सतगुरु बाणी विच आखिया कह लगे अमृत बाणी तत् बखाणी ज्ञान ध्यान विच आ इत्थे भी कर्म कराया जांदा लेकिन कर्म ज्ञान भी गुणा नहीं कराया जांदा गुरु ने बाणी विच कह दिता कह लगे मैं की वेखना कि बिना ज्ञान तो बिना समझे मनुख धर्मी बनया फिरता है ते गुरु कहिंदा नहीं ज्ञान नाल ओही कर्म कर तू ककार पा पर तैनू पता होवे मेरे ककारां दा मेरे जीवन नाल की संबंध है ये नहीं कि बस ककार पाउण नाल ही मैं महान सिख हो गया उनका नतीजा ने अजे है असि लोग रोज कह रहे हैं गुरुद्वारे पक्के हो गए जी सिखी कच्ची हो गई कि अजीब गल है सिखी कच्ची किवें होई क्योंकि गुरुद्वारे में बैठ के असि गुरबाणी का ज्ञान नहीं समझ समझ आ रहा सिखी विच जिहड़ी जिहड़ी चीज का संबंध है वह गुरमत ज्ञान गुरबाणी ज्ञान के अधीन है इत्थे अंदर छड़ना जरूरी पर ज्ञान अमृत की है पहला समझ इत ककारा का रखना रहत रखनी जरूरी है पर रहत की है वह समझ रहा है बिना समझ तो असी केवल रहत ते केवल ककार पहन के दुनिया को दिखावा बना के बैठ गए हैं असी समझे ही नहीं कंघे की मर्यादा की है कशहरे की मर्यादा की है कृपान की सानू क्यों लोड़ है कड़े की सानू क्यों जरूरत है केस सानू किन्ने बख्शिश किए ने गल्ला समझने की लोड़ नहीं सिर्फ रख सिर्फ कर लो जिमें राधास की सी इतों तक अगलिया ने लिख दिता कि अमृत धारी सिख जो गुजर जाए उनके नाल भी एक इशारा परना नाल रखो दातन नाल रखो जो उनका संस्कार करो कि अजीब गल है कि जीव आत्मा तो लगा जानी शरीर तो जाना ही नहीं पर केडा भोलापन है कि रस्ते में उन्हें दातन करना है ख्याल करो गुरबाणी की अगवाई विच ओहो ही ककार ओहो ही अमृत ओहो ही कर्म करने ने पर इत्थे गुरु ने कह दिता अमृत बाणी तत् बखाणी ज्ञान ध्यान विच आई अगली लाइन पढ़ो कहने लगे उत्थे भी कर्म खत्म नहीं होए बल्कि कर्म नूं इक सेध मिली कहने लगे गुरमुख आखी गुरबाणी जिहड़ी है जदों गुरमुख आखदा है वह जान के आखदा है गुरबाणी दे विच की जान लैंदा गुरबाणी मैनू की हुक्म करती है गुरमुख आखी गुरमुख जाति गुरमुख उसे नूं कहिंदा जिहड़ा कहिंदे ने जिहड़ा गुरबाणी नूं जाने जानन तो पार समझे गुरमुख निरा बाणी आखदा ही नहीं भी पढ़ी चलो जानदे पछाणदा गुरमुख आखी गुरमुख जाति अगली लाइन पढ़ो सुनती कर्म कमाई कर्म तैयारी सुरत होंगे टिकाणा है गुरबाणी का सुरत विच आसन सुरत विच रखना है बिठाना है ते कर्म विच उन्हें त्याना है इत भी कर्म आ गए गुरबाणी नूं कर्म विच
ਵਿੱਚ ਧਿਆਉਣਾ, ਤੇਰੇ ਕਰਮਾਂ ਵਿੱਚ ਉਹ ਹਰਕਤ ਉਹ ਕੰਮ ਹੋ ਜਾਏ ਜਿਹੜਾ ਗੁਰਬਾਣੀ ਆਖਦੀ ਹੈ। ਜਦੋਂ ਤੂੰ ਗੁਰਬਾਣੀ ਅਨੁਸਾਰ ਕਰਮ ਕਰੇਗਾ ਉਹ ਅਸਲ ਵਿੱਚ ਗੁਰਬਾਣੀ ਨੂੰ ਧਿਆਉਣਾ ਹੋਏਗਾ। ਗੁਰਬਾਣੀ ਰਹਿਤ ਮਰਿਆਦਾ ਜਦੋਂ ਇਕੱਤਰ ਕਰਨੀ ਸ਼ੁਰੂ ਕੀਤੀ ਉਹਦੇ ਵਿੱਚ ਗੁਰਬਾਣੀ ਅਭਿਆਸ ਵਿੱਚ ਇਹ ਲਫ਼ਜ਼ ਲਿਖੇ ਨੇ, ਗੁਰਬਾਣੀ ਅਭਿਆਸ ਹੈ ਕੀ? ਕਿ ਕਰਮ ਨੂੰ, ਜੀਵਨ ਦੇ ਕਰਮਾਂ ਨੂੰ ਗੁਰਬਾਣੀ ਦੇ ਅਨੁਸਾਰ ਕਰਨਾ। ਇੱਥੇ ਵੀ ਲਫ਼ਜ਼ ਵਰਤ ਦਿੱਤੇ ਗੁਰੂ ਦੂਜੇ ਪਾਤਸ਼ਾਹ ਗੁਰੂ ਅੰਗਦ ਪਾਤਸ਼ਾਹ ਜੀ ਦਾ ਸ਼ਬਦ ਹੈ ਇਹ ਅੱਜ ਵਾਲਾ। ਸ਼ੁਰੂ ਕਰਦੇ ਨੇ ਕਥਾ ਉਹਨਾਂ ਕਹਾਣੀਆਂ ਤੋਂ ਜਿਹੜੀਆਂ ਵੇਦਾਂ ਨੇ ਲਿਆਦੀਆਂ ਨੇ, ਜਿਹਨੂੰ ਗੁਰੂ ਅਰਜਨ ਪਾਤਸ਼ਾਹ ਜੀ ਨੇ ਅਤੇ ਜਿਹਨੂੰ ਬਾਬਾ ਕਬੀਰ ਨੇ ਰਾਤ ਦੇ ਸ਼ਬਦ ਅਨੁਸਾਰ ਕਹਿ ਦਿੱਤਾ ਅਤੇ ਪੰਡਿਤ ਮੁੱਲਾ ਸਾਡੇ ਦੋ ਪੰਡਿਤ ਮੁੱਲਾ ਜੋ ਲਿਖਦੀ ਆ ਛਾੜ ਚੱਲੇ ਹਮ ਕਛ ਮਿਲਦੀ ਆ। ਇੱਥੇ ਉਸੇ ਗੱਲ ਨੂੰ ਅਗਾਂਹ ਤੋਰਨ ਲਈ ਗੁਰੂ ਦੂਜੇ ਪਾਤਸ਼ਾਹ ਜੀ ਦਾ ਸ਼ਬਦ ਵੀ ਵਿਚਾਰਨ ਵਾਲਾ ਹੈ, ਇਹ ਗੁਰੂ ਅੰਗਦ ਪਾਤਸ਼ਾਹ ਜੀ ਦਾ ਸ਼ਬਦ ਹੈ। ਜਿਹੜੇ ਕਹਿੰਦੇ ਨੇ ਜਿਹੜੀਆਂ ਕਥਾ ਕਹਾਣੀਆਂ ਕਹਾਣੀਆਂ ਵੇਦਾਂ ਨੇ ਲਿਆਉਂਦੀਆਂ ਨੇ ਨਾ, ਇਸੇ ਲਈ ਗੁਰਬਾਣੀ ਅੰਦਰ ਥਾਂ ਥਾਂ ਇੱਕ ਗੱਲ ਸਮਝਾਈ ਗਈ, ਸਭ ਨਾਦ ਵੇਦ ਗੁਰਬਾਣੀ, ਗੁਰਬਾਣੀ ਦਾ ਫੈਸਲਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਫੈਸਲਾ ਹੈ। ਕਹਿੰਦਾ ਮੈਨੂੰ ਕਿਸੇ ਵੇਦ ਦੀ ਲੋੜ ਨਹੀਂ, ਗੁਰਬਾਣੀ ਹੀ ਮੇਰਾ ਨਾਦ ਵੇਦ ਹੈ, ਗੁਰਬਾਣੀ ਹੀ ਨਾ ਵੇਦਾਂ ਦੀ ਆਵਾਜ਼ ਆ, ਮੈਂ ਕਿਸੇ ਹੋਰ ਵੇਦਾਂ ਦੀ ਆਵਾਜ਼ ਨਹੀਂ ਸੁਣਨਾ ਚਾਹੁੰਦਾ। ਫੈਸਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਸਭ ਨਾਦ ਵੇਦ ਗੁਰਬਾਣੀ ਮਨ ਰਾਤਾ ਸਾਰਿੰਗ ਪਾਣੀ। ਅਤੇ ਕਹਿੰਦਾ ਨਾਦ ਵੇਦ ਗੁਰਬਾਣੀ ਕੀ ਹੈ? ਤੈ ਤੀਰਥ ਵਰਤ ਸੰਜਮ ਸਾਰੇ, ਉੱਥੇ ਜਿੰਨੇ ਤੀਰਥ ਵਰਤ ਪਾਠ ਪੂਜਾ ਸਭ ਕੁਝ ਵਿੱਚ ਆ ਜਾਂਦਾ, ਮੈਨੂੰ ਹੋਰ ਲੋੜ ਨਹੀਂ। ਜੇ ਮੈਂ ਗੁਰਬਾਣੀ ਅਨੁਸਾਰ ਜੀਵਨ ਜੀਆਂ ਸਭ ਤੀਰਥ ਵਰਤ ਤਪ ਸਾਰੇ ਨਾ, ਉੱਥੋਂ ਉਸ ਤੋਂ ਬਾਅਦ ਮੈਨੂੰ ਤਪ ਦੀ ਲੋੜ ਹੈ ਨਾ, ਮੈਨੂੰ ਜਪ ਦੀ ਲੋੜ ਹੈ ਨਾ, ਮੈਨੂੰ ਤੀਰਥ ਯਾਤਰਾ ਦੀ ਲੋੜ ਹੈ, ਸਾਰਾ ਕੁਛ ਮੈਨੂੰ ਗੁਰਬਾਣੀ ਵਿੱਚ ਹੀ ਸਭ ਕੁਝ ਆ ਜਾਂਦਾ। ਇਸ ਲਈ ਕਹਿੰਦੇ ਤਾਂ ਤੀਰਥ ਨਾ ਹੁਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ, ਸ਼ਬਦ ਦੀ ਵਿਚਾਰ ਜਿਹੜੀ ਹੈ ਇਹੋ ਤੀਰਥ ਹੈ। ਪਰ ਇਹ ਅਸੀਂ ਕਿਤੋਂ ਬਾਹਰੋਂ ਕਿਉਂ ਫੈਸਲੇ ਲਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲੋਂ ਲਈਏ। ਗੁਰੂ ਕਹਿੰਦੇ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਜੇ ਸ਼ਬਦ ਦੀ ਵਿਚਾਰ ਹੀ ਤੀਰਥ ਹੈ ਭਰਿਓ, ਫਿਰ ਅਸੀਂ ਆ ਤੀਰਥ ਯਾਤਰਾ ਕਿਵੇਂ ਕੱਢੀ ਫਿਰਨੇ? ਬੜੀਆਂ ਲੰਬੀਆਂ ਲੰਬੀਆਂ ਤੀਰਥ ਯਾਤਰਾ ਸਿੱਖ ਵੀ ਕੱਢਦੇ ਨੇ ਕਿ ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਨੇ ਵੀ ਗੁਰੂ ਕੀ ਕਹਿੰਦੇ। ਮੈਂ ਹੈਰਾਨ ਹੋਇਆ, ਗੁਰਬਾਣੀ ਅੰਦਰ ਇੱਕ ਤਾਂ ਸ਼ਬਦ ਆਇਆ ਕਿ ਮਨਮੁੱਖ ਦੀ ਨਿਸ਼ਾਨੀ ਕੀ ਹੈ, ਮਨਮੁੱਖ ਅੰਧਾ ਹੈ, ਮਨਮੁੱਖ ਅੰਧਾ ਸ਼ਬਦ ਨਾ ਜਾਣੇ, ਭਰਮ ਦਾ ਭਰਮਾਂ ਵਿੱਚ ਪਿਆ ਹੋਇਆ। ਹੁਣ ਸ਼ਬਦ ਉਹਨੂੰ ਤਾਂ ਇਹ ਗੱਲ ਆਖ ਰਿਹਾ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਪਰ ਇਹਦਾ ਮਤਲਬ ਉਹਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੇ ਫੈਸਲੇ 'ਤੇ ਵਿਸ਼ਵਾਸ ਨਹੀਂ, ਉਹ ਇਹਨੂੰ ਛੱਡ ਕੇ ਫਿਰ ਤੀਰਥਾਂ ਵੱਲ ਤੁਰਿਆ ਹੋਇਆ। ਕਿਉਂ? ਕਿਉਂਕਿ ਸ਼ਬਦ ਵਿਚਾਰ ਜਿਹੜੀ ਹੈ ਉਹ ਨਿਰੰਕਾਰ ਵੱਲੋਂ ਭੇਜੀ ਹੋਈ ਹੈ ਅਤੇ ਤੀਰਥ ਸਾਡੇ ਬਣਾਏ ਹੋਏ ਨੇ। ਜਿੰਨੇ ਤੀਰਥ ਬਣੇ ਜੇ ਇਹ ਕਿਸੇ ਨੂੰ ਫਿਰ ਆਪਾਂ ਵਿਚਾਰਾਂਗੇ, ਤੀਰਥ ਰੱਬ ਵੱਲੋਂ ਨਹੀਂ ਜਿਹਾ ਹੈ, ਬਿਲਕੁਲ ਨਹੀਂ, ਇਹ ਸਾਡੇ ਬਣਾਏ ਹੋਏ। ਪਹਿਲਾਂ ਅਸੀਂ ਕਹਾਣੀ ਘੜਨੇ, ਉਸ ਕਹਾਣੀ ਨੂੰ ਮਜ਼ਬੂਤ ਕਰਨ ਲਈ ਗੁਰਦੁਆਰਾ ਬਣਾਉਣੇ ਆ, ਅਤੇ ਕਿਉਂਕਿ ਉਹ ਕਿਸੇ ਕਹਾਣੀ ਨਾਲ ਸੰਬੰਧਿਤ ਹੁੰਦਾ ਇਸ ਲਈ ਇਤਿਹਾਸਕ ਗੁਰਦੁਆਰਾ ਬਣ ਜਾਂਦਾ, ਇਤਿਹਾਸ ਦੇ ਨਾਲ ਸੰਬੰਧਿਤ ਹੁੰਦਾ। ਅਤੇ ਜਦੋਂ ਇਤਿਹਾਸਕ ਬਣ ਗਿਆ ਫਿਰ ਉਹਨੂੰ ਅਸੀਂ ਤੀਰਥਾਂ ਦੀ ਲਿਸਟ ਵਿੱਚ ਲੈ ਲੈਂਦੇ ਹਾਂ, ਕਿੱਥੇ ਮੈਂ ਸਾਰੇ ਇਤਿਹਾਸਕ ਗੁਰਦੁਆਰਿਆਂ ਦੇ ਯਾਤਰਾ ਕਰਕੇ ਆਇਆ, ਉਹ ਬਣਿਆ ਇਤਿਹਾਸ ਕਿੰਨੇ ਲਿਖਿਆ, ਬੜੀਆਂ ਪੁੱਲਾਂ ਕਰਦਾ। ਜੇ ਅਸੀਂ ਨਿਸ਼ਚੇ ਕਰ ਲਈਏ ਵੀ ਸਤਿਗੁਰੂ ਨੇ ਆਪਣੀ ਰਸਨਾ ਤੋਂ ਕਹਿ ਦਿੱਤਾ ਕਿ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਤਾਂ ਕੁਝ ਵੀ ਕਰ, ਕਿੱਡਾ ਸਰਲ ਜੀਵਨ ਹੋ ਗਿਆ। ਸ਼ਬਦ ਦੀ ਵਿਚਾਰ ਅਸੀਂ ਘਰ ਬੈਠੇ ਕਰ ਸਕਦੇ, ਸਾਡਾ ਤਾਂ ਭਟਕਣਾ ਹੀ ਖਤਮ ਹੋ ਗਿਆ। ਜ਼ਿੰਦਗੀ ਦੀ ਬੜੀਆਂ ਮੁਸ਼ਕਲ ਨਾਲ ਕੀਤੀ ਹੋਈ ਕਮਾਈ ਦੇ ਜਿਹੜੇ ਲੱਖਾਂ ਹਜ਼ਾਰਾਂ ਰੁਪਏ ਅਸੀਂ ਬਰਬਾਦ ਕਰਨੇ ਆ, ਇਸ ਖਿਆਲ ਨਾਲ ਵੀ ਅੱਜ ਅਸੀਂ ਤੀਰਥ ਯਾਤਰਾ 'ਤੇ ਚੱਲੇ ਹਾਂ, ਉਹ ਵੀ ਬਚ ਜਾਣ। ਜੀਵਨ ਦਾ ਕੀਮਤੀ ਸਮਾਂ ਜਿਹਦਾ ਇੱਕ ਇੱਕ ਪਲ ਸਾਨੂੰ ਕਿਤੋਂ ਉਧਾਰਾ ਨਹੀਂ ਮਿਲਣਾ,
ਸਾਡਾ ਉਹ ਵੀ ਬਰਬਾਦ ਹੋਣ ਨਿਸਫਲ ਜਾਣੋਂ ਬਚ ਜਾਏ। ਇਹ ਕਿੰਨਾ ਸਰਲ ਜੀਵਨ ਹੈ, ਇੱਕ ਤੁਕ ਦੇ ਉੱਤੇ ਫੈਸਲਾ ਕਰਨ ਨਾਲ ਕਿ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸਾਡਾ ਦੁਖਾਂਤ ਕਰਮ ਕਾਂਡ ਵੱਲ ਜੁੜਿਆ ਪਿਆ, ਅਸੀਂ ਗੁਰਬਾਣੀ ਅਨੁਸਾਰ ਕਰਮ ਨਹੀਂ ਕਰ ਰਹੇ। ਮੈਂ ਰਾਤ ਵਾਲੇ ਲਫ਼ਜ਼ ਨੂੰ ਫਿਰ ਦੁਹਰਾ ਦਿਆਂ, ਮੇਰਾ ਮਤਲਬ ਇੱਥੇ ਵੀ ਇਹੋ ਹੀ ਹੈ, ਜੇ ਅਸੀਂ ਰਹਿਤ, ਜੇ ਅਸੀਂ ਕਕਾਰ, ਜੇ ਅਸੀਂ ਅੰਮ੍ਰਿਤ, ਸਾਰਾ ਕੁਛ ਗੁਰਬਾਣੀ ਦੇ ਅਧੀਨ ਕਰ ਲਈਏ, ਕਰਮ ਸਾਡੇ ਗੁਰਬਾਣੀ ਦੇ ਅਧੀਨ ਹੋ ਜਾਣ ਫਿਰ ਪਵਿੱਤਰ, ਤੇ ਜੇ ਗੁਰਬਾਣੀ ਤੋਂ ਬਿਨਾਂ ਹੋ ਜਾਣ, ਸਿਰਫ ਜਿਵੇਂ ਕਹਿੰਦੇ ਨੇ ਫਲਾਣੇ ਨੂੰ ਲਿਖੇ ਨੇ ਜੀ ਕਰੀ ਜਾਂਦੇ, ਫਲਾਣੀ ਕਿਤਾਬ ਵਿੱਚ ਪੜ੍ਹੇ ਨੇ ਜੀ ਕਰੀ ਜਾਂਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲ ਪੁੱਛ ਲਓ, ਕੋਈ ਕਿਤਾਬ ਇਹਦੇ ਤੋਂ ਜ਼ਿਆਦਾ ਖੂਬਸੂਰਤ ਜਾਂ ਇਹਦੇ ਤੋਂ ਵੱਡੀ ਜਾਂ ਇਹਦੇ ਤੋਂ ਜ਼ਿਆਦਾ ਪਵਿੱਤਰ ਹੋ ਸਕਦੀ? ਮੱਥਾ ਤੂੰ ਇਹਦੇ ਅੱਗੇ ਟੇਕਣਾ, ਮੰਨਦਾ ਤੂੰ ਰਹਿਤ ਨਾ ਹੋਏ, ਜਿਹੜੀਆਂ ਕਿਤਾਬਾਂ ਮਨੁੱਖਾਂ ਦੀਆਂ ਅੱਜ ਤੱਕ ਸਹੀ ਸਾਬਤ ਵੀ ਨਹੀਂ ਹੋ ਸਕੀਆਂ। ਇਹ ਬੜਾ ਵੱਖਰਾ ਮਸਲਾ, ਬੜੀ ਖੁਸ਼ੀ ਨਾਲ ਕਿਸੇ ਨੇ ਬੈਠ ਕੇ ਵਿਚਾਰੋ, 10 ਨਾਲ ਬੈਠ ਕੇ ਵਿਚਾਰੋ, 10 ਹਾਲ ਹੈ। ਰਾਤ ਅਰਜ਼ ਕੀਤੀ ਸੀ ਕਿ ਕਿਸ ਕਿਸਮ ਦੇ ਸਾਨੂੰ ਰਹਿਤਨਾਮਿਆਂ ਨੇ ਜੋੜ ਦਿੱਤਾ, ਰਹਿਤਨਾਮੇ ਵਿੱਚ ਲਿਖ ਦਿੱਤਾ ਗਿਆ। ਰਾਤ ਵਾਲੇ ਲਫ਼ਜ਼ ਦੁਹਰਾ ਦਿਆ ਕਿ ਦੇਵੀ ਦੁਰਗਾ ਰਾਕਸ਼ਾਂ ਨੂੰ ਮਾਰਦੀ, ਕਿਉਂਕਿ 3 ਜੰਗ ਤਾਂ 3 ਯੁੱਧ ਤਾਂ ਰਾਕਸ਼ਾਂ ਨਾਲ ਲਿਖੇ ਹੋਏ ਨੇ ਇਸ ਵਿਚਿੱਤਰ ਨਾਟਕ ਵਿੱਚ, ਪਤਾ ਨਹੀਂ ਕਿੰਨੇ ਕੁ ਯੁੱਧ ਉਮੜਦੇ ਨੇ, ਅਤੇ ਜੇ ਉਹਦੇ ਕੋਲੋਂ ਨਹੀਂ ਮਰੇ ਰਾਕਸ਼ਸ, ਤਾਂ ਉੱਥੇ ਇੱਕ ਲਫ਼ਜ਼ ਰਹਿਤਨਾਮੇ ਵਾਲੇ ਨੇ ਪਾ ਦਿੱਤਾ ਕਿ ਦੁਰਗਾ ਨੇ ਆਖਿਆ ਮੈਂ ਬੜੇ ਰਾਕਸ਼ਸ ਮਾਰੇ ਨੇ, ਪਰ ਰਾਕਸ਼ਸ ਮੇਰੇ ਕੋਲ ਮਰੇ ਨਹੀਂ, ਉਹ ਹੁਣ ਦੁਰਗ ਦਾ ਰੂਪ ਧਾਰਨ ਕਰ ਗਏ। ਲਫ਼ਜ਼ ਕਿਉਂ ਨਹੀਂ ਪਾਏ? ਉਹ ਜਿਹਨੇ ਰਾਕਸ਼ਸਾਂ ਨੂੰ ਮੁਸਲਮਾਨ ਬਣ ਗਏ, ਉਹਦੇ ਜਨਮ ਵਿੱਚ ਆ ਗਏ। ਅਤੇ ਹੇ ਗੋਬਿੰਦ ਸਿੰਘ, ਤੂੰ ਐਸਾ ਖਾਲਸਾ ਤਿਆਰ ਕਰ ਜਿਹੜਾ ਤੁਰਕਾਂ ਨੂੰ ਮਾਰੇ, ਉਹ ਰਾਕਸ਼ਸ ਮਾਰਦੇ ਨੇ, ਹੈਂ ਇੰਨਾ ਵੱਡਾ ਗੁਨਾਹ? ਇਹ ਤੁਰਕਾਂ ਨੂੰ ਮਾਰਦੇ ਬਸ, ਸਾਹਿਬ ਬਾਬਾ ਫੀਲ ਵਿੱਚ ਬੈਠਾ ਹੈ, ਕੀ ਕਰੋਗੇ ਮੁਸਲਮਾਨ? ਮਸੀਤਾਂ ਦੀ ਗੱਲ ਕਰਦਾ, ਨਮਾਜ਼ਾਂ ਦੀ ਗੱਲ ਕਰਦਾ, ਆਪਣੇ ਆਪ ਨੂੰ ਪੱਕਾ ਇਸਲਾਮੀ ਸ਼ਰਈ ਆਖਦਾ, ਇੱਥੋਂ ਤੱਕ ਕਿ ਉਹਦਾ ਨਾਮ ਵੀ ਲਿਖਣ ਲੱਗਿਆ ਗੁਰੂ ਸਾਹਿਬ ਨੇ ਭਗਤ ਨਹੀਂ ਲਿਖਿਆ, ਬਾਣੀ ਸ਼ੇਖ ਫਰੀਦ ਜੀ ਕੀ, ਇੰਨਾ ਮਜ਼ਬੂਤ ਹੈ ਇਸਲਾਮ ਵਿੱਚ। ਪਰ ਕਿਹੜੀ ਅਜੀਬ ਗੱਲ, ਤੂੰ ਰਹਿਤਨਾਮੇ ਵਿੱਚ ਲਿਖ ਰਿਹਾ ਕਿ ਜਿੰਨੇ ਮੁਸਲਮਾਨ ਨੇ ਉਹ ਸਾਰੇ ਰਾਕਸ਼ਸ ਨੇ, ਉਹਨਾਂ ਨੂੰ ਮਰਨ ਲਈ ਸਿੱਖ ਖਾਲਸਾ ਪੈਦਾ ਹੋਇਆ, ਕੀ ਕਰੋਗੇ? ਔਰ ਇੱਥੋਂ ਹੀ ਪੜ੍ਹ ਕੇ ਭਾਈ ਗੁਰਦਾਸ ਦੂਜਾ, ਉਹ ਵੀ ਸਾਡੇ ਨਾਲ ਬੜੀ ਵੱਡੀ ਇਕੱਲੀ ਦੀ ਜ਼ਿੰਮੇਵਾਰੀ, ਦੂਜਾ ਉਹਨੇ ਇੱਥੋਂ ਤੱਕ ਲਿਖ ਦਿੱਤਾ ਕਿ ਉਮਤ ਸਭ ਮੁਹੰਮਦ ਦੀ ਖੱਪ ਗਈ ਨਿਦਾਨਾ, ਜਿਹੜਾ ਖਾਲਸਾ ਪੈਦਾ ਕੀਤਾ ਨਾ ਉਹਨੇ, ਇਹਨੇ ਜੰਗ ਕੀਤੇ, ਇਹਨੇ ਜੰਗ ਕੀਤੇ ਕਿ ਜਿੰਨੇ ਮੁਹੰਮਦ ਸਾਹਿਬ ਦੇ ਉਮਤੀ ਉਹਨੂੰ ਮੰਨਣ ਵਾਲੇ ਸਨ ਮੁਸਲਮਾਨ, ਸਾਰੇ ਮਾਰ ਦਿੱਤੇ। ਹੁਣ ਹਾਲਾਂਕਿ ਇਹ ਗੱਲ ਚੁੱਕੀ ਹੈ, ਕੋਈ ਮੈਨੂੰ ਇਤਿਹਾਸ ਦਾ ਪੜ੍ਹਨਾ ਐਸਾ ਦੱਸੋ ਜਦੋਂ ਸਿੱਖਾਂ ਨੇ ਸਾਰੇ ਮੁਸਲਮਾਨ ਮਾਰ ਦਿੱਤੇ ਹੋਣ। ਭਾਈ ਗੁਰਦਾਸ ਨੇ ਲਿਖ ਦਿੱਤਾ, ਦੂਜੇ ਨੇ, ਪਹਿਲੇ ਨੇ ਨਹੀਂ, ਦੂਜੇ ਨੇ, ਜਿਹੜਾ ਦੂਜਾ ਇਹਨਾਂ ਨੇ ਆਪ ਵਿੱਚ ਪ੍ਰਵੇਸ਼ ਕਰਿਆ। ਤੂੰ ਕਿਹੜੀ ਕਿਹੜੇ ਪਾਸੇ ਤੁਰਾਂ? ਉਹ ਭਲੇ ਉਹ ਸੱਚ ਨੂੰ ਪਛਾਣੋ, ਅਤੇ ਸੱਚ ਨੂੰ ਪਛਾਣਨ ਲਈ ਕੇਵਲ ਗੁਰਬਾਣੀ ਹੈ ਸਾਡੇ ਕੋਲ, ਕੇਵਲ ਗੁਰਬਾਣੀ ਹੈ। ਗੁਰਬਾਣੀ ਸਾਨੂੰ ਵਾਰ ਵਾਰ ਦੁਹਰਾ ਰਹੀ, ਇੱਥੇ ਵੀ ਲਫ਼ਜ਼ ਨੇ, ਸਵਨਾਦ ਵੇਦ ਗੁਰਬਾਣੀ ਮਨ ਰਾਤਾ ਸਾਰੰਗ ਬਾਣੀ, ਉੱਥੇ ਵੀ ਲਫ਼ਜ਼ ਨੇ ਗੁਰੂ ਅੰਗਦ ਪਾਤਸ਼ਾਹ ਜੀ ਦੇ ਕਿ ਅੰਮ੍ਰਿਤ ਬਾਣੀ ਤੱਤ ਵਖਾਣੀ, ਗਿਆਨ ਧਿਆਨ ਵਿੱਚ ਆਈ ਗੁਰਮੁਖ ਜਾਤੀ, ਗੁਰਮੁਖ ਆਖੀ ਗੁਰਮੁਖ ਜਾਤੀ, ਸੁਰਤੀ ਕਰਨ ਤੇ ਆਈ, ਸੁਰਤੀ ਨਾਲ ਸੁਰਤੀ ਵਿੱਚ ਨਿਵਾਸ ਦੇ, ਠੀਕ ਹੈ, ਤੇ ਕਰਮਾਂ ਨਾਲ ਉਹਨੂੰ ਪਿਆ, ਤੇਰੇ ਕਰਮ ਗੁਰਬਾਣੀ ਅਨੁਸਾਰ ਹੋ ਜਾਣ ਫਿਰ ਪਵਿੱਤਰ ਹੋ ਜਾਣ, ਫਿਰ ਕਕਾਰ ਵੀ ਪਵਿੱਤਰ ਹੈ। ਤੈਨੂੰ ਪਤਾ ਲੱਗ ਜਾਏਗਾ ਕਕਾਰਾਂ ਦੀ ਮਹਾਨਤਾ ਕੀ, ਕਕਾਰਾਂ ਦੀ ਵਰਤੋਂ ਕਿੱਥੇ। ਅੱਗੇ ਚੱਲ ਕਹਿਣ ਲੱਗੇ, ਮੈਂ ਤਾਂ ਦੇਖਦਾ ਕੀ ਹਾਂ, ਅੰਮ੍ਰਿਤ ਨਾਮ ਸਦ ਮਿੱਠਾ ਲਾਗਾ, ਗੁਰ ਸ਼ਬਦੀ ਸਾਧ ਆਇਆ। ਇੱਕੋ ਸ਼ਬਦ ਦੀਆਂ ਦੋ ਲਾਈਨਾਂ ਵਿੱਚ ਬੜਾ ਖੂਬਸੂਰਤ ਆਪਸੀ ਕੰਪੇਰੀਜ਼ਨ ਕੀਤਾ, ਕੰਪੇਅਰ ਕੀਤਾ ਨੇ ਦੋ ਚੀਜ਼ਾਂ ਨੂੰ। ਕਹਿਣ ਲੱਗੇ ਅੰਮ੍ਰਿਤ ਨਾਮ ਸਦ ਮਿੱਠਾ ਲਾਗਾ, ਗੁਰ ਸ਼ਬਦੀ ਸਾਧ ਆਇਆ।
साची बानी सहज समाने हर जियो मन वसाया बानी में रब दे नेड़े लिया। अगले पासे बाणी तो वाक जिन्हां ने वेद शास्त्र उचारे हुण उनका जिक्र कर दिता अगलियां लाइनां विच कहन लगे वेद ब्रह्मे वेद बाणी प्रकाशी उत्थे भी बाणी लभदी है उन्हें भी हुक्म दिया कहन लगे ब्रह्मे वेद बाणी प्रकाशी माया मोह पसारा उत्थे सारा माया मोह दा पसारा ही सी जिहड़ी ब्रह्मा ने वेद बाणी लिखी चार वेदां दा वक्ता सी। कहन लगे ब्रह्मे वेद बाणी प्रकाशी माया मोह पसारा कहन लगे मां दियो ज्ञानी वरते मां दियो नूं बड़ा ज्ञानी आखदे ने ज्ञानवान पर है कि मां दियो ज्ञानी वरते अपने घर तामस बहुत अहंकार है गुरबाणी पढ़ लो अपने अंदर की हालत होंगी है निरा अहंकारी निरा क्रोधी है गुस्से वाला आ जिहड़ा असी पिछले दिनों में इतिहास आया सी ना गुरबाणी विचों कि काशी बनारस ते मरगढ़ जी दूजी हैगी है अपने धरती मराठ दी उनका की फर्क है वह उस ने पैदा किया क्योंकि काशी उनका शहर मनिया जाता भी उन्हें वसाया तो जो ये पता लगा कि मगहर की धरती कोई होर साधु कोई होर जप तप करने वाला ऋषि वसा लिया उन्हें बकायदा ड्यूटी लाई कि किसी तरह उनका तप भंग करो सब लैन तो मन कड़ती पर मैं एग्जाम्पल देना चाहना आप मनते कि उनके अंदर की हालत की उन्हें ड्यूटी लाई कि किसी तरह ਉਹਨੂੰ ਤੰਗ ਕਰਕੇ ਰਿਸ਼ੀ ਨੂੰ ਜਿਹੜਾ ਜਪ ਉੱਥੇ ਕਰ ਰਿਹਾ ਉਹਦਾ ਤਪ ਭੰਗ ਕਰੋ ਕਿਤੇ ਮੇਰੇ ਮੁਕਾਬਲੇ ਦੂਜੀ ਧਰਤੀ ਨਾ ਪੈਦਾ ਹੋ ਜਾਵੇ ਮੇਰੇ ਮੁਕਾਬਲੇ ਕੋਈ ਦੂਜਾ ਸ਼ਹਿਰ ਨਾ ਪਵਿੱਤਰ ਹੋ ਜਾਵੇ ਅਤੇ ਕਹਿੰਦੇ ਨੇ ਜਿਹਦੀ ਡਿਊਟੀ ਲਾਈ ਸੀ ਨਾ ਉਹ ਵਾਰ ਵਾਰ ਉਸ ਤਪਸ਼ਵੀ ਨੂੰ ਜਾ ਕੇ ਸਮਾਧੀ ਵਿੱਚ ਉਹ ਖਾੜਦਾ ਸੀ ਅਤੇ ਕਹਿੰਦਾ ਸੀ ਇਹ ਧਰਤੀ ਕਾਹਦੀ ਹੈ ਕਿੱਥੇ ਇੱਥੇ ਜਿੱਥੇ ਤਪ ਕਰ ਰਹੇ ਇੱਥੇ ਕੀ ਮਿਲੇਗਾ ਇੱਕ ਦੋ ਵਾਰੀ ਤਾਂ ਉਹਨੇ ਆਖਿਆ ਵੀ ਜਿਹੜਾ ਵੀ ਤਪ ਕਰਦਾ ਉਹਨੂੰ ਮੁਕਤੀ ਹੁੰਦੀ ਦੋ ਤਿੰਨ ਵਾਰੀ ਜਦੋਂ ਵਾਰ ਵਾਰ ਉਹਨੂੰ ਜਾ ਕੇ ਸਮਾਧੀ ਉਖੇੜਦਾ ਸੀ ਗੁੱਸੇ ਵਿੱਚ ਆ ਗਿਆ ਉਹ ਤਪਸ਼ਵੀ ਇਹਨਾਂ ਦੀ ਖਾਸਾ ਕੀ ਮੁਤਾਬਕ ਮਿਥਾਸ ਮੁਤਾਬਕ ਮੈਨੂੰ ਨੇ ਇਹਨਾਂ ਗੱਲਾਂ ਦਾ ਵਿਸ਼ਵਾਸ ਗੁੱਸੇ ਵਿੱਚ ਆ ਕੇ ਕਹਿਣ ਲੱਗਾ ਉਹ ਜਾ ਇੱਥੋਂ ਚਲਾ ਜਾ ਇਹ ਧਰਤੀ ਉਹ ਹੈ ਜਿੱਥੇ ਕੋਈ ਜੇ ਮਰੇਗਾ ਤਾਂ ਖੋਤੇ ਦੀ ਜੂਨ ਪੈਣਾ ਕਹਿੰਦਾ ਬਸ ਇਹ ਮੈਂ ਚਾਹੁੰਦਾ ਸੀ ਇਸੇ ਲਈ ਮੈਨੂੰ ਭੇਜਿਆ ਸੀ अपने घर तामस अहंकार बहुत अहंकार अपने हिरदे विच तामस क्रोध अहंकार कहिंदे कृष्ण सदा अवतारी रूप दा कित लग तरे संसार सतगुरु बार बार आख रहे ने भलिया आ वेद बाणी ते शरा तो बाहर निकल जे तू अपने घर विच भी शरा पैदा कर लई है ते ओ जा जंजाल पैदा कर लिया उन समझ ते समझ गुरबाणी दे दी रोशनी विच तैनू पता होवे सिखी जिहड़ी है उनका हर कर्म है ये नहीं कर्म नहीं पर कर्म जिहड़ा है वो गुरबाणी दे अधीन है सुरती कर्म ते आई ਕਹਿਣ ਲੱਗੇ ਜਿਸ ਦਿਨ ਤੈਨੂੰ ਇਹ ਪਤਾ ਲੱਗ ਜਾਏਗਾ ਉਸ ਦਿਨ ਤੂੰ ਕੱਲ੍ਹ ਦੇ ਸ਼ਬਦ ਵਾਂਗੂ ਆਖ ਦੇਵੇਂਗਾ ਕਿ ਪੰਡਿਤ ਮੁੱਲਾ ਛੱਡੇ ਦੋ ਫਿਰ ਤੂੰ ਆਖੇਂਗਾ ਪੰਡਿਤ ਮੁੱਲਾ ਜੋ ਲਿਖ ਦਈਆ ਛੱਡ ਚਲੇ ਹਮ ਕਛੂ ਨਾ ਲਈਆ ਕਿਉਂਕਿ ਮੈਨੂੰ ਗੁਰਬਾਣੀ ਨੇ ਸਮਝਾ ਦਿੱਤਾ ਹੈ ਜੀਵਨ ਦਾ ਮਕਸਦ ਕੀ ਹੈ ਸਭ ਨੂੰ ਕਹਿੰਦੇ पाप पुण्य
गुरबाणी की ज्यादा जरूरत है क्योंकि कर्म का ही शोध करने है। हो सकता किसी जंगल में बैठने वाले लोग गुरबाणी की लोड़ ना पैंदी होगी क्योंकि कर्म खेत्र नहीं सीखना उन्हें कंधे वास्ते गृहस्थी उनका जीवन जिहड़ा कर्म खेत्र है ते कर्म खेत्र वाले नूं ही गुरबाणी की लोड़ है, नहीं तो कर्म खेत्र एक कर्मकांड बन के रह जाता है जेड़ा कदी शरा वाले ने बनाया, कदी सिमरतियां वाले ने बनाया, ते कदे बदलवे रूप विच रहत मर्यादा दे नाम थले रहता कुरहता दे ते रहत नामियां दे नाम थले साढ़े विच भी प्रवेश कर गया और उन दे विच्चों कर्म बंधन नूं कट के खलास करके उन दे विच्चों गुरबाणी दी अगवाई नाल कर्म करने जीवन की अगवाई लैनी ये सिखी का मकसद है। इन्हों शब्दों नाल खिमा दा जा चुका फतेह बुलाओ वाहेगुरु जी का खालसा वाहेगुरु जी की।